वाहिगुरु जी का खालसा, वाहिगुरु जी की फतेह। पहरेदार चैनल देख रहे दर्शकों का मैं रीना रतू स्वागत करती हाँ। हाजिर हाँ थोड़े लिए अज का मुद्दा प्रोग्राम लैके। साड़ा अज का मुद्दा है अज श्री आनंदपुर साहिब विखे तख्त श्री केशगढ़ साहिब के जथेदार ज्ञानी मान सिंह से एक पाठी सिंह ने हमला बोल दिता। साड़ा अज का मुद्दा इसे संबंधी साढ़े न स्टूडियो मौजूद ने पहरेदार के मुख संपादक सरदार जसपाल सिंह हेरा जी। वीर जी वाहिगुरु जी का खालसा, वाहिगुरु जी की फतेह। सौदा साध नूं माफ़ी देने दे मामले दे विच पंजाब दे हालात काफ़ी नाजुक हो चुके हैं। सिखां दा गुस्सा लगातार जत्थेदारां दे विरोध निकल रहा है। पहलां जत्थेदारां दे पुतले साड़े गए, उस तो बाद सिद्धो सिद्धा हमला भी सड़कां ते उन्हां ते हुंदा रहा। अज दी जिहड़ी घटना वापरी है कि श्री आनंदपुर साहिब विखे ज्ञानी मल सिंह जी दे उपर एक पाठी सिंह ने कातलाना हमला भी किया। इस दे बारे साडे दर्शकां नूं विस्तार सहित दसो। जिस तरह तुसीं गल कीती आ कि सौदा साध नूं जिहड़ी माफ़ी दित्ती गई आ उस नूं खालसा पंथ ने सिख कौम ने प्रवान नहीं किया। हाँ जी, उस फैसले नूं पूरी तरह रद्द कर दिता। तो वह फैसला देने वाले जिहड़े पंज जथेदार ने उन्हां नूं भी कौम ने फैसले दे नाल नाल ही रद्द कर दिता। हालांकि ये जिहड़ा सौदा साध नूं माफ़ी देने दा फैसला ये जथेदारां ने किया नहीं, उन्हां तों करवाया गया सीगा। नागपुर तख्त तों फैसला आया, बादल दा हुक्म होया ते जथेदारां ने वह फैसला सुनाता। परंतु कौम ने ना तो उस फैसले नूं भी रद्द करता ते दे नाल दी नाल जथेदारां नूं भी रद्द कर दिता। सो इस कारण कौम का जिहड़ा गुस्सा सी वह जथेदारां विरुद्ध फुटिया। उन्हां दे पुतले साड़े जाण लग पए। उन्हां विरुद्ध जिस तरह असीं देख रहे हैं कि सोशल मीडिया से जो कुछ भी उन्हां दे विरुद्ध किया जा सकता सी उन्हां दी बेइज्जती करन दे लई वह किया गया। तो जिहड़ी अज दी घटना वापरी आ मैं समझदा कि यह बेहद चिंताजनक आ, जिहदे लई कौम नूं चिंता भी करनी पैणी आ ते चिंतन भी करना पैणा वा। सो इस ये जिहड़ी अज दी घटना वा जिहड़ी ये बेहद दुखदाई भी आ ते बेहद मैं समझदा कि बेहद चिंताजनक भी आ कि एक पाठी सिंह ने तख्त श्री केसगढ़ साहब के जथेदार ज्ञानी मल सिंह जिहड़े फैसला देण वालियां च शामिल सी उन्हां ते किरच दे नाल हमला कर दिता। चलो चंगा होया कि वह मतलब इस हमले च बाल बाल बच के, परंतु गल ये आ कि नौबत कित्थे आ गई। हाँ जी, एक पासे कौम आ जिहड़ी वह जथेदारां दे पुतले फूक रही आ, दूजे पासे कौम उन्हां नूं मण मण दीआं गालां कढ रही आ, ते तीजे पासे हालत अज ये आ गई कि एक सिंह ने उहदे ते उहनूं जानों मारन की कोशिश आ जिहड़ी उह कर दित्ती। सो ये जो कुछ स्थिति जिथों तो लैके जिथे तक आई है ये कौम नूं भी चिंतन करना पैना वा ते खास करके जिहड़े जथेदार साहिबान ने उन्हां नूं भी इस पासे ध्यान देना पऊगा कि आखिर नूं उन्हां ने ये जिहड़ा कौम विरोधी फैसला जिहड़ा उन्हां ने बादलों की गुलामी कबूल की उहदा उह खमियाजा कितना भुगत रहे ने। उन्होंने इस फैसले के नाल की खटिया ते की गवाया, अज उन्हां सिंह साहिबान नूं लोड़ आ इस बारे विचार करन दी, इस बारे अपने मन च झाती मारन दी कि आखिर नूं उन्होंने कौम विरोधी फैसला दे के की खट लिया। हाँ जी, तो अज वह पूरी तरह कौम आ जिहड़ी उन्होंने नकार चुकी आ। नकारन तो अलावा कौम उन्होंने गलों लाउणा चाहुंदी आ, इत्थों तक कि शरीरक रूप में भी। अज का जिहड़ा हमला ये गल वल स्पष्ट संकेत करता कि कौम उन्होंने शरीरक रूप में भी अपने गलों लाउणा चाहुंदी आ कि इहो जिहे व्यक्ति आ जिहड़े इन्हां दी सानूं लोड़ नहीं। सो जथेदारां दा जिहड़ा माण सत्कार उन्हां दा भय आ जिहड़ा वह इस हमले दे नाल मैं समझदा कि भावें कि पहलां भी जदों उन्हां दे पुतले फूके गए जां जदों उन्हां नूं मण मण दीआं गालां कढ़ियां गईआं सोशल मीडिया राहीं, सो उदों ही उन्हां दा जिहड़ा सत्कार आ उहदा तकरीबन असीं समझ सकदे हां कि वह खत्म हो गया। उन्हां दा सत्कार भी उन्हां दा भय भी वह खत्म हो गया। परंतु अज की घटना तो बाद कौम नूं एक पासे यह सोचना पऊगा कि आखिर नूं जे ग्रंथी माड़ा तो असीं गुरद्वारा ढाउण क्यों तुर पए हां। तो जथेदारां नूं यह सोचना पऊगा कि छोटे छोटे लालचां दे बदले जे अपनी वह जमीर वेचते हैं तो फिर वह जथेदार की पदवी ते ना रहन, वह अपने इस्तीफे ने जिहड़े वह दे देण। सो ये अज की जिहड़ी घटना वापरी आ इहदे नाल बहुत वड्डा सवाल कौम के सामने खड़ा हो गया। एक पासे श्री अकाल तख्त साहिब की प्रभुसत्ता, एक पासे जथेदारां दा माण सत्कार, एक पासे धर्म दा राजनीति ते कुंडा, तो दूसरे पासे जिहड़े साडी गल आ कि असी स्वार्थ दे चन्ने हो के, पदार्थ दे चन्ने हो के, लोभ लालसा चन्ने हो के, सत्ता दे डर तो इस तरह के फैसले जो जथेदार करते हैं तो उन्होंने मुल किन्ना वड्डा तारना पैंदा। सो अज ये जिहड़ी घटना वापरी आ इन्हें बिल्कुल इस गल नूं साफ किया। ये जिहड़ी घटना वापरी है कि इस दे पिछे सिर्फ गुस्सा ते रोह है जां फिर कोई होर कारण हो सकदे हन?
देखो बीबा, ये जिहड़ा हमला किया ज्ञानी मल सिंह ते, ये एक 24-25 साल का ग्रंथी सिंह है जिहड़ा अमृतसर जिले का रहने वाला वा, तो जोगा सिंह उहदा नाम आ, तो वह कीरतपुर साहब विखे श्रोमणी कमेटी का आर जी मुलाजम आ, पाठी के तौर से वह कम करता। सो जिहड़ी असीं बार बार एक गल जदों दा बापू सूर सिंह खालसा वाला बंदी सिंघां दी रिहाई वाला संघर्ष शुरू होया, असीं बार बार एक गल कर रहे हैं कि कौम का जिहड़ा एक नौजवान पीढ़ी उठी आ, जिहड़ी दमालियां वाली पीढ़ी उठी आ, जां जिहड़ी जज्बात सिखी दे जज्बातां वाली पीढ़ी उठी आ, जिहड़े संत जरनैल सिंह खालसा भिंडरां वालियां दीआं ओह तस्वीरां वाली जाकट पहनण वाली पीढ़ी उठी आ, सो उहदे मन च जिहड़ा सिखी दे जज्बात ने जिहड़ा जिहड़ा उहनां नूं विरसे दी गुड़ती आ ओह वाले मार रही आ, ते जदों कोई उहनां जज्बातां नूं सट मारदा ते उहनूं बर्दाश्त करन लई तैयार नहीं। सो इह जिहड़ा अज दा हमला होया, मैं समझदा कि सिर्फ उहनां जज्बातां तों जिहड़ा असीं गल कर रहे हां कि अज दी नौजवान पीढ़ी आ जिहड़ी उहनां दा जज्बात आ जिहड़ा इह उबाले मार रिहा। सो अज दी जिहड़ी घटना मैनूं उस जज्बातां चों निकली लगदी आ कि उस नौजवान ने इस गल नूं बर्दाश्त नहीं कीता कि जथेदारां ने कौम दा स्वैमान, कौम दी अणख, कौम दी पग आ जिहड़ी उह सारी रोलती आ। सो उन्हें उस सारी गल का जिहड़ा मतलब अपना गुस्सा, अपने रोह ते रोस का जिहड़ा प्रगटावा करन दे लई उन्हें ज्ञानी मल सिंह ते जिहड़ा हमला किया, जिवें मैं गल की कि कौम अज इस स्थिति च आके खड़ी हो गई कि वह जथेदारां नूं देखण लई तैयार नहीं कि ये व्यक्ति आ जिहड़े साडियां अखां दे सामने आउण। सो ये स्थिति आ जिहड़ी मैं समझदा कि इस हमले के पिछे जिहड़ा मुख रूप दे विच कारण आ कि जिहड़े कौम दे जज्बात जथेदारां दे फैसले दे नाल जख्मी होए ने, वह जख्मी जिहड़े जज्बात ने ये उन्हां जज्बातों की पीड़ आ, उन्हां जज्बातों का एहसास आ जिहड़ा अज इस हमले के रूप में साडे सामने आया। अज जदों ये नौबत आ गई है तो इस स्थिति दे विच जथेदारां नूं अपने अहुदे दे वकार दे लई की करना चाहिए है? देखो बीबा, जिहड़ा तुसीं सवाल किया, मैं समझदा कि जे जथेदारां नूं अपने अहुदे दे वकार दा ख्याल हुंदा, ਉਹ ਇਸ ਗੱਲ ਨੂੰ ਆਪਣੇ ਮਨੋਂ ਪ੍ਰਵਾਨ ਕਰਦੇ ਹੁੰਦੇ ਕਿ ਅਸੀਂ ਜਿਸ ਵਿਰਸੇ ਦੇ ਵਾਰਸ ਹਾਂ ਉਹ ਅਕਾਲੀ ਫੂਲਾ ਸਿੰਘ ਦਾ ਵਿਰਸਾ ਹੈ। ਸੋ ਉਸ ਮਹਾਨ ਯੋਧੇ ਦੇ ਵਿਰਸੇ ਦੇ ਵਾਰਸ ਨੇ ਜਿਹੜੇ ਉਹ ਅੱਜ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਛੋਟੇ ਜਿਹੇ ਸਵਾਰਥ ਲਈ, ਛੋਟੇ ਜਿਹੇ ਪਦਾਰਥ ਲਈ ਜਾਂ ਸੱਤਾ ਦੇ ਭੈ ਦੇ ਅੱਗੇ ਇੰਨੇ ਗੁਲਾਮ ਹੋ ਗਏ, ਇੰਨੇ ਹੀਣੇ ਹੋ ਗਏ, ਇੰਨੇ ਮਤਲਬ ਉਹਨਾਂ ਨੇ ਆਪਣੀ ਜ਼ਮੀਰ ਨੂੰ ਮਾਰ ਲਿਆ ਕਿ ਉਹਨਾਂ ਨੇ ਉਸ ਫੈਸਲੇ ਨੂੰ ਪ੍ਰਵਾਨ ਕਰ ਲਿਆ ਜਿਹੜਾ ਫੈਸਲਾ ਨਾਗਪੁਰ ਦੇ ਤਖ਼ਤ ਤੋਂ ਆਇਆ, ਜਿਹੜਾ ਫੈਸਲਾ ਉਹਨਾਂ 'ਤੇ ਬਾਦਲਾਂ ਨੇ ਥੋਪਿਆ, ਉਹਨਾਂ ਨੇ ਬਿਨਾਂ ਇਸ ਗੱਲ ਨੂੰ ਮਤਲਬ ਸਮਝਿਆਂ, ਬਿਨਾਂ ਇਸ ਗੱਲ ਨੂੰ ਭਾਪਿਆ ਕਿ ਜਦੋਂ ਅਸੀਂ ਕੌਮ ਦੀ ਪਿੱਠ ਛੁਰਾ ਮਾਰਾਂਗੇ ਤਾਂ ਕੌਮ ਨੂੰ ਕਿੰਨੀ ਪੀੜਾ ਹੋਊਗੀ ਅਤੇ ਉਸ ਪੀੜਾ ਨੂੰ ਕੌਮ ਕਿਵੇਂ ਬਰਦਾਸ਼ਤ ਕਰੂਗੀ, ਇਸ ਗੱਲ ਦਾ ਉਹਨਾਂ ਨੇ ਅਹਿਸਾਸ ਨਹੀਂ ਕੀਤਾ। ਸੋ ਉਹਨਾਂ ਨੂੰ ਜੇ ਆਪਣੇ ਅਹੁਦੇ ਦੇ ਵਕਾਰ ਦਾ ਅਹਿਸਾਸ ਹੁੰਦਾ ਤਾਂ ਉਹ ਕਦੇ ਵੀ ਇਸ ਤਰ੍ਹਾਂ ਦੀ ਗੱਲ ਸੀ ਜਿਹੜੀ ਘੱਟੋ ਘੱਟ ਪੰਜਾਂ 'ਚੋਂ ਇੱਕ ਵੀ, ਦੋ ਵੀ, ਤਿੰਨ ਵੀ, ਕੋਈ ਵੀ ਕਿਸੇ ਨੇ ਕਿਸੇ ਦੀ ਜ਼ਮੀਰ ਨਹੀਂ ਜਾਗੀ, ਕਿਸੇ ਨੇ ਇਸ ਫੈਸਲੇ ਦਾ ਵਿਰੋਧ ਨਹੀਂ ਕੀਤਾ ਕਿ ਇਹ ਜਿਹੜਾ ਫੈਸਲਾ ਇਹ ਸਿੱਖ ਸਿਧਾਂਤਾਂ ਦਾ ਕਤਲ ਕਰਦਾ, ਇਹ ਸਿੱਖ ਪਰੰਪਰਾਵਾਂ ਦਾ ਕਤਲ ਕਰਦਾ, ਇਹ ਸਿੱਖ ਮਰਿਆਦਾ ਦਾ ਕਤਲ ਕਰਦਾ ਕਿ ਇੱਕ ਵਿਅਕਤੀ ਆ ਜਿਹੜਾ ਜਿਹਨੇ ਹੁਣ ਤੱਕ ਕੌਮ ਨੂੰ ਹਮੇਸ਼ਾ ਚੈਲੇਂਜ ਦਿੱਤਾ, ਕੌਮ ਨੂੰ ਵੰਗਾਰ ਦਿੱਤੀ ਆ, ਦਸ਼ਮੇਸ਼ ਪਿਤਾ ਦੀ ਨਕਲ ਕਰਨ ਦੀ ਉਹਨੇ ਐਡੀ ਵੱਡੀ ਜ਼ੁਰਤ ਕੀਤੀ ਆ, ਅੰਮ੍ਰਿਤ ਦੀ ਦਾਤ ਦੀ ਨਕਲ ਕਰਨ ਦੀ ਉਹਨੇ ਮਤਲਬ ਐਡਾ ਵੱਡਾ ਕੌਮ ਨੂੰ ਚੁਣੌਤੀ ਦਿੱਤੀ ਆ, ਉਹ ਵਿਅਕਤੀ ਆ ਜਿਹੜਾ ਉਹ ਖੁਦ ਅਕਾਲ ਤਖ਼ਤ 'ਤੇ ਪੇਸ਼ ਨਹੀਂ ਹੁੰਦਾ, ਉਹ ਵਿਅਕਤੀ ਆ ਜਿਹੜਾ ਉਹ ਆਪਣੀ ਜਿਹੜੀ ਚਿੱਠੀ ਭੇਜਦਾ ਉਹਦੇ 'ਚ ਮਾਫ਼ੀ ਦਾ ਸ਼ਬਦ ਨਹੀਂ ਵਰਤਦਾ, ਇਸ ਦੇ ਬਾਵਜੂਦ ਉਹਨੂੰ ਮਾਫ਼ ਕਰ ਦਿੱਤਾ ਜਾਂਦਾ। ਸੋ ਇਹ ਐਡਾ ਵੱਡਾ ਕੌਮ ਵਿਰੋਧੀ ਫੈਸਲਾ ਲਿਆ ਜਿਹਨਾਂ ਲੋਕਾਂ ਨੇ, ਜਿਹਨਾਂ ਜਥੇਦਾਰਾਂ ਨੇ, ਮੈਂ ਸਮਝਦਾ ਕਿ ਉਹਨਾਂ ਨੂੰ ਨਾ ਤਾਂ ਇਹ ਪਤਾ ਸੀ ਕਿ ਉਹ ਕਿਸ ਅਹੁਦੇ 'ਤੇ ਬੈਠੇ ਨੇ ਅਤੇ ਉਹਨਾਂ ਦੀ ਅਹਿਮੀਅਤ ਕੀ ਆ ਅਤੇ ਉਹਨਾਂ ਦਾ ਵਕਾਰ ਕੀ ਆ। ਸੋ ਇਹ ਜਿਹੜੀ ਗੱਲ ਤੁਸੀਂ ਕਹੀ ਆ ਕਿ ਉਹ ਇਸ ਵਕਾਰ ਦਾ, ਸੋ ਜਦੋਂ ਉਹਨਾਂ ਨੂੰ ਆਪਣੇ ਇਸ ਵਕਾਰ ਦਾ ਗਿਆਨ ਹੀ ਨਹੀਂ ਸੀ ਤਾਂ ਫਿਰ ਉਹ ਵਕਾਰ ਦੀ ਰਾਖੀ ਕੀ ਕਰ ਸਕਦੇ? ਸੋ ਜਥੇਦਾਰਾਂ ਨੇ ਪੂਰੀ ਤਰ੍ਹਾਂ ਇਸ ਫੈਸਲੇ ਦੇ ਨਾਲ ਸਾਬਤ ਕਰ ਦਿੱਤਾ ਸੀ ਕਿ ਉਹ ਸਿਰਫ ਅਤੇ ਸਿਰਫ ਸੱਤਾ ਵਾਲੀ ਧਿਰ ਆ ਜਿਹੜੀ ਸ਼੍ਰੋਮਣੀ ਕਮੇਟੀ 'ਤੇ ਕਾਬਜ ਆ, ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ ਨੇ। ਸੋ ਜਿਹੜੀ ਧਿਰ ਸ਼੍ਰੋਮਣੀ ਕਮੇਟੀ ਦੀ ਸੱਤਾ 'ਤੇ ਕਾਬਜ ਆ, ਉਹ ਉਹਦੇ ਗੁਲਾਮ ਨੇ। ਸੋ ਉਹਨਾਂ ਨੇ ਗੁਲਾਮਾਂ ਵਾਲਾ ਵਤੀਰਾ ਜਿਹੜਾ ਉਹ ਅਪਣਾ ਕੇ ਜਥੇਦਾਰ ਦਾ ਵਕਾਰ ਆ ਜਿਹੜਾ ਉਹਨੂੰ ਪੂਰੀ ਤਰ੍ਹਾਂ ਮਿੱਟੀ 'ਚ ਮਿਲਾ ਤਾ। ਹੁਣ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਵਕਾਰ ਨੂੰ ਬਹਾਲ ਕਰਨ ਲਈ ਉਹ ਕੀ ਕਰ ਸਕਦੇ ਨੇ, ਸੋ ਜੇ ਕਿਤੇ ਨਾ ਕਿਤੇ ਗੁਰੂ ਕਿਰਪਾ ਕਰੇ ਉਹਨਾਂ ਦੀ ਜ਼ਮੀਰ ਆ ਜਿਹੜੀ 1-2% ਜਾਗ ਪਵੇ, ਉਹਨਾਂ ਨੂੰ ਅਹਿਸਾਸ ਹੋ ਜਾਵੇ ਕਿ ਅੱਜ ਹੋ ਕੀ ਰਿਹਾ, ਸਰਕਾਰ ਨੇ ਉਹਨਾਂ ਨੂੰ ਸੁਰੱਖਿਆ ਦੇ ਤੀ,
ਉਹਨਾਂ ਦੀ ਸੁਰੱਖਿਆ ਜਿਹੜੀ ਉਹ ਦੁੱਗਣੀ ਕਰਤੀ। ਪੁਲਿਸ ਦੀਆਂ ਧਾੜਾਂ ਉਹਨਾਂ ਦੇ ਇਰਦ ਗਿਰਦ ਲੱਗ ਗਈਆਂ, ਪਰੰਤੂ ਹਮਲਾ ਕਰਨ ਵਾਲੇ ਨੇ ਅੱਜ ਵੀ ਕਰਤਾ ਜੀ। ਇਹਨਾਂ ਕੋਲ ਜਥੇਦਾਰਾਂ ਨੂੰ ਇਹ ਜ਼ਰੂਰਤ ਨਹੀਂ ਕਿ ਉਹ ਸਿੱਖ ਸੰਗਤਾਂ 'ਚ ਜਾ ਸਕਣ। ਸੋ ਜਿਹੜਾ ਜਥੇਦਾਰ ਸਿੱਖ ਸੰਗਤਾਂ 'ਚ ਨਹੀਂ ਜਾ ਸਕਦਾ, ਫਿਰ ਉਹ ਕਾਹਦਾ ਜਥੇਦਾਰ ਹੈ? ਬਿਲਕੁਲ। ਸੋ ਇਹਨਾਂ ਦੀ ਜੇ ਜ਼ਮੀਰ ਜਾਗਦੀ ਆ, ਉਹ ਇਸ ਗੱਲ ਦਾ ਅਹਿਸਾਸ ਕਰਦੇ ਨੇ ਕਿ ਅਸੀਂ ਕਿਸ ਮਹਾਨ ਵਿਰਸੇ ਦੇ ਵਾਰਸ ਹਾਂ, ਤਾਂ ਮੈਂ ਸਮਝਦਾ ਕਿ ਉਹਨਾਂ ਨੂੰ ਆਪਣਾ ਜਿਹੜਾ ਫੈਸਲਾ ਹੈ ਉਹਨੂੰ ਪੂਰੀ ਤਰ੍ਹਾਂ ਰੱਦ ਕਰ ਦੇਣਾ ਚਾਹੀਦਾ, ਅਤੇ ਆਪਣੇ ਅਸਤੀਫੇ ਨੇ ਜਿਹੜੇ ਉਹ ਕੌਮ ਦੀ ਝੋਲੀ ਪਾ ਦੇਣੇ ਚਾਹੀਦੇ ਨੇ। ਅਤੇ ਜੇ ਉਹ ਇਹ ਕਦਮ ਚੁੱਕ ਲੈਂਦੇ ਨੇ, ਜੇ ਉਹਨਾਂ ਦੀ ਜ਼ਮੀਰ ਜਾਗ ਪੈਂਦੀ ਆ, ਅਤੇ ਉਹਨਾਂ ਨੂੰ ਆਪਣੇ ਅਹੁਦੇ ਦੇ ਵਕਾਰ ਦਾ ਅਹਿਸਾਸ ਹੋ ਜਾਂਦਾ ਜੇ ਉਹ ਇਹ ਕਦਮ ਚੁੱਕ ਲੈਂਦੇ ਨੇ, ਅਤੇ ਕੌਮ ਉਹਨਾਂ ਨੂੰ, ਜਿਹੜੀ ਅੱਜ ਕੌਮ ਉਹਨਾਂ ਦੇ ਪੁਤਲੇ ਸਾੜ ਰਹੀ ਆ, ਜਿਹੜੀ ਕੌਮ ਅੱਜ ਉਹਨਾਂ ਨੂੰ ਮਾਰਨ ਲਈ ਤਿਆਰ ਆ, ਸੋ ਉਹ ਕੌਮ ਉਹਨਾਂ ਨੂੰ ਆਪਣੇ ਸਿਰ ਮੱਥੇ 'ਤੇ ਬਿਠਾਊਗੀ, ਉਹਨਾਂ ਨੂੰ ਇੰਨਾ ਮਾਣ ਸਤਿਕਾਰ ਦਊਗੀ ਕਿ ਇਹ ਭੁੱਲ ਜਾਣਗੇ ਕਿ ਅਸੀਂ ਕਿ ਛੋਟੀਆਂ ਛੋਟੀਆਂ ਲਾਲਚਾਂ ਪਿੱਛੇ ਆਹ ਕੁਛ ਕਰਦੇ ਸੀ, ਅਤੇ ਅੱਜ ਸਾਨੂੰ ਕੌਮ ਆ ਜਿਹੜੀ ਉਹਦੇ ਤੋਂ ਕੀ ਪ੍ਰਾਪਤ ਹੋ ਰਿਹਾ। ਸੋ ਜੇ ਜਥੇਦਾਰਾਂ ਦੀ ਜ਼ਮੀਰ ਜਾਗਦੀ ਆ, ਤਾਂ ਸ਼ਾਇਦ ਉਹ ਕੌਮ ਦੇ ਵਿਹੜੇ ਆ ਜਾਣ, ਅਤੇ ਕੌਮ ਉਹਨਾਂ ਨੂੰ ਸਿਰ ਮੱਥੇ 'ਤੇ ਬਿਠਾਊਗੀ, ਇਸ ਗੱਲ ਦਾ ਮੈਨੂੰ ਪੂਰਨ ਭਰੋਸਾ। ਦੂਸਰੇ ਪਾਸੇ ਕੌਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਅਤੇ ਜਥੇਦਾਰਾਂ ਦੇ ਸਨਮਾਨ ਨੂੰ ਬਣਾਈ ਰੱਖਣ ਦੇ ਲਈ ਕੋਈ ਕਦਮ ਚੁੱਕਣੇ ਚਾਹੀਦੇ ਹਨ? ਭਾਈ, ਬਹੁਤ ਗੰਭੀਰ ਮੁੱਦਾ ਹੈ। ਜਿਵੇਂ ਇਸ ਤਰ੍ਹਾਂ ਮੈਂ ਬਾਰ ਬਾਰ ਇੱਕ ਗੱਲ ਨੂੰ ਦੁਹਰਾ ਰਿਹਾ, ਸਮੁੱਚੀ ਕੌਮ ਅੱਗੇ ਇਸ ਗੱਲ ਦਾ ਅਸੀਂ ਹੋਕਾ ਦੇ ਰਹੇ ਹਾਂ ਕਿ ਜਿਹੜੀਆਂ ਸਿੱਖ ਦੁਸ਼ਮਣ ਤਾਕਤਾਂ ਨੇ, ਜਿਹੜਾ ਨਾਗਪੁਰੀ ਤਖ਼ਤ ਹੈ, ਉਹ ਬਾਰ ਬਾਰ ਇਹ ਚੈਲੰਜ ਕਰ ਰਿਹਾ, ਬਾਰ ਬਾਰ ਵੰਗਾਰ ਰਿਹਾ ਕਿ 2070 ਤੋਂ ਬਾਅਦ ਇਸ ਧਰਤੀ 'ਤੇ ਸਿੱਖ ਅਤੇ ਸਿੱਖੀ ਦੀ ਹੋਂਦ ਆ ਜਿਹੜੀ ਉਹ ਨਹੀਂ ਰਹਿਣ ਦੇਣੀ। ਸੋ ਕੌਮ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਪਊਗਾ ਕਿ ਆਖਰ ਨੂੰ ਜਿਹੜੇ ਇਹ ਹਮਲੇ ਹੋ ਰਹੇ ਨੇ, ਇਹਨਾਂ ਦੇ ਪਿੱਛੇ ਕਾਰਨ ਕੀ ਆ। ਉਹਨਾਂ ਕਾਰਨਾਂ ਨੂੰ ਸਾਨੂੰ ਘੋਖਣਾ ਪਊਗਾ ਕਿ ਇਹ ਜਿਹੜੇ ਹਮਲੇ ਨੇ, ਇਹ ਸਿੱਖ ਦੁਸ਼ਮਣ ਤਾਕਤਾਂ ਦੀ ਸੋਚੀ ਸਮਝੀ ਸਾਜਿਸ਼ ਆ, ਉਹਨਾਂ ਦੀ ਇਹ ਰਣਨੀਤੀ ਦਾ ਹਿੱਸਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਜਿਸ ਤਰ੍ਹਾਂ ਅਸੀਂ ਗੱਲ ਕਰ ਸਕਦੇ ਹਾਂ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਲਈ ਮਹਾਨ ਆ, ਅਕਾਲ ਤਖ਼ਤ ਸਾਹਿਬ ਦਾ ਸਤਿਕਾਰ ਸਿੱਖਾਂ ਲਈ ਸਰਵਉੱਚ ਆ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਅਗਵਾਈ ਤੋਂ ਬਿਨਾਂ ਸਿੱਖ ਹੋਰ ਕਿਸੇ ਅਗਵਾਈ ਨੂੰ ਕਬੂਲ ਨਹੀਂ ਕਰ ਸਕਦਾ। ਪਰੰਤੂ ਦੂਸਰੇ ਪਾਸੇ ਜਿਹੜੇ ਜਥੇਦਾਰ ਨੇ, ਉਹਨਾਂ ਤੋਂ ਇਹੋ ਜਿਹੇ ਫੈਸਲੇ ਕਰਵਾਏ ਜਾ ਰਹੇ ਨੇ ਕਿ ਉਹਨਾਂ ਦਾ ਸਤਿਕਾਰ ਆ ਜਿਹੜਾ ਅੱਜ ਪੂਰੀ ਤਰ੍ਹਾਂ ਮਿੱਟੀ 'ਚ ਮਿਲ ਗਿਆ। ਸੋ ਜਦੋਂ ਕੌਮ ਦਾ ਜਥੇਦਾਰ, ਆਖਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਇੱਕ ਸੰਸਥਾ, ਸਿਧਾਂਤ ਨੇ, ਉਹ ਸਿਧਾਂਤ ਨੇ ਜਿਹੜੇ ਉਹ ਲਾਗੂ ਹੋਣੇ ਆ ਜਾਂ ਕੌਮ ਤੱਕ ਆਉਣੇ ਆ, ਤਾਂ ਉਹ ਜਿਹੜਾ ਜਥੇਦਾਰ ਹੋਊਗਾ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ, ਉਹਦੇ ਰਾਹੀਂ ਅੱਗੇ ਆਉਣੇ ਆ। ਸੋ ਜਦੋਂ ਜਥੇਦਾਰ ਦਾ ਮਾਣ, ਜਥੇਦਾਰ ਦਾ ਸਤਿਕਾਰ ਇਸ ਤਰ੍ਹਾਂ ਮਿੱਟੀ 'ਚ ਮਿਲ ਜੂਗਾ, ਅਤੇ ਉਹਦੇ ਨਾਲ ਸਾਡੀ ਜਿਹੜੀ ਇਹ ਸਰਵ ਉੱਚ ਮਹਾਨ ਸੰਸਥਾ ਵਾ, ਉਹਨੂੰ ਵੀ ਠੇਸ ਪਹੁੰਚੂਗੀ। ਸੋ ਇਹ ਸਿੱਖ ਦੁਸ਼ਮਣ ਤਾਕਤਾਂ ਚਾਹੁੰਦੀਆਂ ਨੇ। ਸੋ ਅੱਜ ਕੌਮ ਨੂੰ ਇਹ ਜ਼ਰੂਰ ਸੋਚਣਾ ਪਊਗਾ ਕਿ ਜੇ ਗ੍ਰੰਥ ਹੀ ਮਾੜਾ, ਤਾਂ ਅਸੀਂ ਗੁਰਦੁਆਰਾ ਨਹੀਂ ਢਾਉਣਾ। ਜਥੇਦਾਰ ਕੱਲ੍ਹ ਨੂੰ ਕੌਮ ਹੋਰ ਵੀ ਬਣਾ ਲੂਗੀ, ਪਰਸੋਂ ਨੂੰ ਕੋਈ ਹੋਰ ਵੀ ਬਣਾ ਲੂਗੀ, ਅਸੀਂ ਚੰਗੇ ਜਥੇਦਾਰ ਆ ਜਿਹੜੇ ਉਹ ਅੱਗੇ ਲੈ ਆਵਾਂਗੇ। ਪਰੰਤੂ ਜੇ ਜਿਸ ਤਰ੍ਹਾਂ ਅੱਜ ਕੌਮ ਦੇ ਜਥੇਦਾਰਾਂ ਦਾ ਸਤਿਕਾਰ ਪੂਰੀ ਤਰ੍ਹਾਂ ਮਿੱਟੀ 'ਚ ਰੁਲ ਗਿਆ, ਕੱਲ੍ਹ ਨੂੰ ਉਹਨਾਂ ਜਥੇਦਾਰਾਂ ਦਾ ਉਹ ਸਤਿਕਾਰ ਜਿਹੜਾ ਹੋਣਾ ਚਾਹੀਦਾ, ਕਿਉਂਕਿ ਜੇ ਸਾਡੇ ਜਥੇਦਾਰ ਨੇ ਜਿਹੜੇ ਉਹ ਸਿੱਖੀ ਸਿਧਾਂਤਾਂ ਨੂੰ ਪ੍ਰਣਾਏ ਹੋਣਗੇ, ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਹੋਣਗੇ, ਤਾਂ ਹੀ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ ਉਹ ਲਾਗੂ ਰਹੂਗਾ, ਤਾਂ ਹੀ ਧਰਮ ਦਾ ਕੁੰਡਾ ਜਿਹੜਾ ਉਹ ਰਾਜਨੀਤੀ 'ਤੇ ਬਣਿਆ ਰਹੂਗਾ, ਜੇ ਸਾਡੇ ਜਥੇਦਾਰ ਨੇ ਜਿਹੜੇ ਉਹ ਸੱਚੇ ਸੁੱਚੇ ਅਤੇ ਪਰਪੱਕ ਹੋਣਗੇ। ਪਰੰਤੂ ਜੇ ਜਥੇਦਾਰਾਂ ਦਾ ਅਸੀਂ ਸਤਿਕਾਰ ਹੀ ਪੂਰੀ ਤਰ੍ਹਾਂ ਖਤਮ ਕਰ ਦਿੱਤਾ, ਕਿਉਂਕਿ ਇਹ ਤਾਂ ਹੈ ਨਹੀਂ ਕਿ ਆਹ ਜਥੇਦਾਰ ਇੱਥੇ ਬੈਠੇ ਰਹੇ ਨੇ, ਕੱਲ੍ਹ ਨੂੰ ਅਸੀਂ ਕੌਮ ਆ ਜਿਹੜੀ ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹਾਂ ਕਿ ਕੌਮ ਨੇ ਆਪਣੇ ਜਿਹੜੇ ਸੱਚੇ ਸੁੱਚੇ ਸਿੱਖ ਨੇ ਉਹਨਾਂ ਨੂੰ ਜਥੇਦਾਰ ਬਣਾਉਣਾ। ਸੋ ਉਹਨਾਂ ਨੇ ਫੈਸਲੇ ਕਰਨੇ ਨੇ ਸਿੱਖੀ ਸਿਧਾਂਤਾਂ ਦੀ ਰੋਸ਼ਨੀ ਵਿੱਚ, ਜਿਹਨੂੰ ਸਮੁੱਚੀ ਕੌਮ ਨੇ ਅਪਣਾਉਣਾ। ਸੋ ਅੱਜ ਜੋ ਕੁਝ ਵਾਪਰ ਰਿਹਾ ਉਹਦੇ ਨਾਲ ਜਿਸ ਤਰ੍ਹਾਂ ਜਥੇਦਾਰਾਂ ਦੇ ਸਤਿਕਾਰ ਨੂੰ ਠੇਸ ਲੱਗ ਰਹੀ ਹੈ, ਕਿਉਂਕਿ ਕੱਲ੍ਹ ਨੂੰ ਅੱਜ ਜੋ ਕੁਝ ਵਾਪਰ ਰਿਹਾ ਉਹ ਕੱਲ੍ਹ ਨੂੰ ਦੂਸਰੀਆਂ ਧਿਰਾਂ ਵੱਲੋਂ ਵੀ ਕੀਤਾ ਜਾ ਸਕਦਾ। ਸੋ ਇਸ ਪਾਸੇ ਕੌਮ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਅਸੀਂ ਜਿਹੜਾ ਸਾਡੇ ਜਥੇਦਾਰਾਂ ਦਾ ਸਤਿਕਾਰ ਆ ਉਹਨੂੰ ਬਣਾਈ ਰੱਖਣਾ। ਜਿਹੜੀ ਜਥੇਦਾਰਾਂ ਨੇ ਗਲਤੀ ਕੀਤੀ ਆ ਉਹਦੇ ਪਿੱਛੇ ਕੌਣ ਆ? ਅਸੀਂ ਇਹ ਗੱਲ ਭੁੱਲ ਗਏ ਹਾਂ ਕਿ ਚੋਰ ਦੀ ਮਾਂ ਕੌਣ ਆ? ਜਥੇਦਾਰਾਂ ਤੋਂ ਫੈਸਲਾ ਕਰਵਾਉਣ ਵਾਲਾ ਬਾਦਲ ਹੈ, ਅਸੀਂ ਬਾਦਲ ਨੂੰ ਪਰੇ ਕਰਤਾ, ਅਤੇ ਜਥੇਦਾਰ ਨੇ ਜਿਹੜੇ ਉਹ ਨਿਸ਼ਾਨੇ 'ਚ ਆ ਗਏ ਨੇ, ਜਿਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕੌਮ ਨੂੰ ਜਿਹੜਾ ਬਹੁਤ ਵੱਡਾ ਇਸ ਗੱਲ ਦਾ ਮੈਂ ਕਹਿੰਦਾ ਖਮਿਆਜ਼ਾ ਵੀ ਭੁਗਤਣਾ ਪਊਗਾ ਕਿ ਅਸੀਂ ਜਥੇਦਾਰਾਂ ਦਾ ਜਿਹੜਾ ਮਾਣ ਸਤਿਕਾਰ ਆ, ਜਿਹੜਾ ਧਰਮ ਦਾ ਕੁੰਡਾ ਰਾਜਨੀਤੀ 'ਤੇ, ਉਹਨੂੰ ਸਦਾ ਲਈ ਖਤਮ ਕਰਨ ਵਾਲੇ ਪਾਸੇ ਤੁਰੇ ਹਾਂ। ਸੋ ਇਹ ਸਾਨੂੰ ਜਿਹੜੀ ਮਾਂ ਵਾ ਉਹਨੂੰ ਮਾਰਨਾ, ਸਭ ਤੋਂ ਪਹਿਲਾਂ ਸਾਡਾ ਜਿਹੜਾ ਕੰਮ ਆ ਉਸ ਮਾਂ ਚੋਰ ਦੀ ਮਾਂ ਨੂੰ ਮਾਰਨ ਦਾ। ਸੋ ਸ਼੍ਰੋਮਣੀ ਕਮੇਟੀ ਨੂੰ,
ਬਾਦਲਾਂ ਦੇ ਗਲਬੇ ਤੋਂ ਆਜ਼ਾਦ ਕਰਾਉਣਾ, ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲਾਂ ਦੇ ਗਲਬੇ ਤੋਂ ਆਜ਼ਾਦ ਕਰਾਉਣਾ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਆਜ਼ਾਦ ਪ੍ਰਭੂ ਸੱਤਾ ਜਿਹੜੀ ਉਹ ਸਥਾਪਿਤ ਕਰਨੀ, ਕੌਮ ਦਾ ਜਿਹੜਾ ਸਭ ਤੋਂ ਪਹਿਲਾ ਮਿਸ਼ਨ ਆ ਇਹ ਹੋਣਾ ਚਾਹੀਦਾ। ਜਥੇਦਾਰ ਅਸੀਂ ਚੁਣਨੇ ਨੇ, ਕੌਮ ਨੇ ਚੁਣਨੇ ਨੇ, ਅਸੀਂ ਇਸ ਤਰ੍ਹਾਂ ਦਾ ਫੈਸਲਾ ਕਰਨਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਜਥੇਦਾਰ ਆ ਉਹ ਸਮੁੱਚੀ ਕੌਮ ਦਾ ਜਥੇਦਾਰ ਹੋਵੇ। ਸੋ ਜਥੇਦਾਰ ਦਾ ਮਾਣ, ਜਥੇਦਾਰ ਦਾ ਸਤਿਕਾਰ ਆ ਜਿਹੜਾ, ਜਥੇਦਾਰ ਦਾ ਭੈ ਆ ਜਿਹੜਾ, ਉਹ ਪੂਰੀ ਤਰ੍ਹਾਂ ਬਣਿਆ ਰਹਿਣਾ ਚਾਹੀਦਾ। ਠੀਕ ਹੈ ਕਿ ਇਹ ਜਥੇਦਾਰਾਂ ਨੇ, ਅੱਜ ਦੇ ਜਥੇਦਾਰਾਂ ਨੇ ਗੁਨਾਹ ਕੀਤਾ, ਪਾਪ ਕੀਤਾ, ਉਹਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਪਰੰਤੂ ਜਿਹੜਾ ਜਥੇਦਾਰ ਦਾ ਮਾਣ ਸਤਿਕਾਰ ਆ ਉਹਨੂੰ ਸਾਨੂੰ ਜ਼ਰੂਰ ਬਹਾਲ ਰੱਖਣਾ ਚਾਹੀਦਾ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਜਦੋਂ ਵੀ ਧਰਮ ਦਾ ਕੁੰਡੇ ਦੀ ਸਾਨੂੰ ਲੋੜ ਆ, ਉਹ ਰਾਜਨੀਤੀ 'ਤੇ ਧਰਮ ਦਾ ਕੁੰਡਾ ਬਣਿਆ ਰਹੇ। ਸੋ ਅੱਜ ਜ਼ਰੂਰਤ ਹੈ ਜਥੇਦਾਰਾਂ ਨੂੰ ਇਹ ਗੱਲ ਵਿਚਾਰਨ ਦੀ ਕਿ ਜਥੇਦਾਰ ਸ਼ਬਦ ਦੀ ਵਰਤੋਂ ਕਰਕੇ ਜੋ ਗੁਨਾਹ ਉਹਨਾਂ ਨੇ ਕੀਤਾ ਹੈ, ਉਹ ਗੁਨਾਹ ਕਰਨ ਤੋਂ ਬਾਅਦ ਕੀ ਉਹਨਾਂ ਨੂੰ ਜਥੇਦਾਰਾਂ ਵਾਲਾ ਮਾਨ ਸਨਮਾਨ ਮਿਲ ਰਿਹਾ ਹੈ, ਸੰਗਤਾਂ ਦੇ ਵਿੱਚ ਉਹਨਾਂ ਦਾ ਮਾਨ ਸਨਮਾਨ ਉਹ ਬਰਕਰਾਰ ਰੱਖ ਸਕਦੇ ਹਨ ਜਾਂ ਨਹੀਂ। ਜੇ ਜਥੇਦਾਰ ਆਪਣੀ ਗਲਤੀ ਸਵੀਕਾਰ ਕੇ ਕੌਮ ਦੇ ਵਿਹੜੇ 'ਚ ਵਾਪਸ ਆ ਜਾਂਦੇ ਹਨ ਤਾਂ ਕੌਮ ਉਹਨਾਂ ਨੂੰ ਸਿਰ ਮੱਥੇ ਬਿਠਾਏਗੀ, ਨਹੀਂ ਤਾਂ ਜੋ ਗਲਤੀ ਉਹਨਾਂ ਨੇ ਕੀਤੀ ਹੈ ਉਸਦੇ ਲਈ ਸਜ਼ਾ ਉਹ ਆਏ ਦਿਨ ਭੁਗਤਦੇ ਹੀ ਰਹਿਣਗੇ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।